ਪੰਥ ਰਤਨ ਸਵਰਗੀ ਹੈ ਜਥੇਦਾਰ ਗੁਰਚਰਨ ਸਿੰਘ ਟੋਹੜਾ ਜੀ ਦੀ 16ਵੀਂ ਸਾਲਾਨਾ ਬਰਸੀ ਅੱਜ ਮਿਤੀ 1 ਅਪ੍ਰੈਲ ਨੂੰ ਸਮੂਹ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਨਾਲ ਮਨਾਈ ਗਈ। ਗੁਰਚਰਨ ਸਿੰਘ ਟੋਹੜਾ ਜੀ ਨੇ ਆਪਣਾ ਸਾਰਾ ਹੀ ਜੀਵਨ ਸੇਵਾ ਵਿੱਚ ਲਗਾਇਆ ਅਤੇ ਉਹ ਹਮੇਸ਼ਾ ਹੀ ਸਭਨਾਂ ਦੀ ਸਹਾਇਤਾ ਲਈ ਤਿਆਰ ਰਹਿੰਦੇ ਸੀ।